हेलो जी, गुड इवनिंग, आदाब, नमस्कार, सत श्री अकाल, ठीक ठाक हो? वैसे हुई घरे अज बैठे सी ते साढ़े पंगे ही होंगे जी, कोई मुंडे नाल बैठे ते आपदे म्यूजिक की तैयारी कुछ ना कुछ नवा कर रहे सी ते तानू सब नू अज अगर तुसी सेलिब्रेट करते हो तो हैप्पी वैलेंटाइनस डे सब नू प्यार मुहब्बत करन वालियां नू। अज दा एक खास दिन प्यार करन वालियां दे नाम है ते प्यार थोड़ा मां बाप भैन भरा किसी अच्छे दोस्त दे लई और वाइफ लई हस्बैंड लई बच्चियां लई ते प्यार दुनिया दे विच वंडना चाहिए जी। प्यार करने वाले बहुत घट ने दुनिया च, अजकल तेर मेर लड़ाइया झगड़े मिसअंडरस्टैंडिंग बहुत ज्यादा ने। सो कोशिश करया करिए कि एक दूसरे नू जिस तरह के हाँ वो असी एक्सैप्ट करिए, क्योंकि साढ़े वर्गा कुदरत ने जो चंगा माड़ा तुहाडे वर्गा एक ही बनाया, तुहाडे वर्गे दो होर नहीं। फर्क सुभावां रावां दे विच है फितरत इंसानी, मां दे इको पेट चो जम के मां दा एक दुध चुंग के एक खून होण दे बावजूद भी सारे भैण भरावां दा सुभा एक नहीं हुंदा। सो दुनिया दे विच इंसान एक नहीं हो सकता, उहदे मालक दी क्रिएशन उहदा बाकमाल चीज यह है कि असी सारे वो मालक ने अलग अलग बनाए हैं कि किसी का सुभा अलग सोच अलग पर तुसी देखो कि वो मालक ने सानू सब नू दो अखां दो बुल दो हाथ दो लत्तां सब कुछ सेम उही चीज़ा जिहड़ियां किसी दे दूसरे दे अलग नहीं लाइयां, सब दियां इक्को जिहियां ने। बट कमाल की चीज यह है कि कोई किसी की एक चीज दूसरे नाल मिलती नहीं कि जी। सो असी यह क्यों एक्सपेक्ट करते हैं कि दूसरा बिल्कुल साढ़े वर्गा हो सब चीज साढ़े नाल मिले ता। सो लर्न टू लव एवरीबॉडी, सब नू प्यार करो, सब की इज्जत सत्कार करो। मेरे लिए अज का दिन बहुत स्पैशल, खास तौर पर मेरी जिंदगी द बैटर हाफ मैनू हरभजन मान बनाउण वाला वो खूबसूरत चेहरा वो खूबसूरत नाम हरमन माई वाइफ मेरे सारे भैन भरा माँ बाप रिश्तेदार दोस्त मित्र सब नू मैं अज मुबारक दिना। मुंडे वैसे घर बैठे असी तो अपना यूके टूर दियां तैयारियां चल रही हैं, क्योंकि बहुत बहुत बड़ा टूर मेरी जिंदगी का शायद एक बहुत यादगारी बहुत बड़ा टूर होएगा। मैं तो नहीं कहना लास्ट, अजे तो होर बड़ा कुछ करना पर बहुत एक चा एक्साइटमेंट आ ते उसी बैठे वैसे ही अज तैयारियां कर रहे सी ते मुंडे इन्ना वधिया प्ले कर रहे सी ते मगर थोड़ा तुहाडे नाल नाले तुहानूं वधाई देईए। दविंदर सिंह होरी कहिंदे माना मर जाना यादां रह जाणियां, वाकई यादां रह जाणियां और यादां नूं असीं खूबसूरत बणाउंदे नहीं, सो यादां नूं खूबसूरत बनाया करिए जी। ते बहुत वधिया प्लेयर साडे बहुत एक दिगाड़ी बंदा इधर है जी,
ਸਾਰੇ ਗਰੁੱਪ ਦਾ ਹੈਡ ਆ ਸਾਡਾ ਲਲਿਤ ਜੀ। ਸਿਹਤ ਵੀ ਦੇਖ ਲਓ ਕਿੰਨੀ ਵਧੀਆ ਬਣਾ ਲਈ ਨੇ, ਸਾਰਾ ਸਾਰਾ ਦਿਨ ਸਟੂਡੀਓ 'ਚ ਬੈਠ ਕੇ। ਜਿੱਥੇ ਵੀ ਦੁਨੀਆ ਭਰ 'ਚੋਂ ਤੁਸੀਂ ਮੇਰੇ ਨਾਲ ਜੁੜੇ ਹੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਦਿਨ ਸੱਜਣਾ ਪਿਆਰਿਆਂ ਦੇ ਨਾਲ ਗੁਜ਼ਾਰੋ, ਹਮੇਸ਼ਾ ਹੀ ਗੁਜ਼ਾਰਿਆ ਕਰੋ। ਅਤੇ ਆਈ ਹੋਪ ਕਿ ਸਾਡੇ ਵੀ ਅੱਜ, ਮੈਂ ਤਾਂ ਮੋਹਾਲੀ ਹਾਂ ਘਰ ਜੀ, ਕਿ ਆਈ ਹੋਪ ਹਰਮਨ ਮੇਹਰਪੁਰੀ ਉਹ ਵੀ ਦੇਖ ਰਹੇ ਆ ਸਾਹਰਪੁਰੀ। ਅਤੇ ਉਹੀ ਮੁੰਡਿਆਂ ਨੇ ਗਾਣਾ ਯਾਦ ਕਰਾ ਤਾ ਕਿ ਕਹਿੰਦੇ ਅੱਜ ਦੇ ਦਿਨ ਯਾਰ ਬੜਾ ਖੂਬਸੂਰਤ ਗਾਣਾ, ਉਹਦੀਆਂ ਦੋ ਕਲੈਣਾ ਗਾਓ ਕਾ ਸਭ ਲਈ। ਔਰ ਮੈਂ ਬਾਰ ਬਾਰ ਕਹਿ ਰਿਹਾ ਬਟ ਓਨੈਸਟਲੀ ਮੇਰਾ ਇਹ ਗਾਣਾ ਹਰਮਨ ਨੂੰ ਬਹੁਤ ਜ਼ਿਆਦਾ ਪਸੰਦ ਆ ਜੀ, ਔਰ ਬਹੁਤ ਖੂਬਸੂਰਤ ਲਿਖਿਆ ਸੀ ਪ੍ਰੀਤ ਕਮਲ ਹੋਰਾਂ ਨੇ ਅਤੇ ਟਾਈਗਰ ਸਟਾਈਲ ਨੇ ਔਰ ਸੁੱਖ ਸਿੰਘੇੜੇ ਹੋਰਾਂ ਨੇ ਇਹਦਾ ਵੀਡੀਓ ਤਿਆਰ ਕੀਤਾ ਸੀ। ਬੜਾ ਵਧੀਆ ਮਾਹੌਲ ਬਣਾਇਆ ਯਾਰ ਰਿਸ਼ੀ ਜੀ, ਆ ਜਾ ਨਾਲ ਸਾਡਾ ਜੀ ਛੋਟਾ ਕਿੱਥੇ ਆ। ਨਜ਼ਰਾਂ ਦੇ ਨਾਲ ਨਜ਼ਰ ਮਿਲ ਗਈ, ਨਜ਼ਰਾਂ ਦੇ ਨਾਲ ਨਜ਼ਰ ਮਿਲ ਗਈ, ਦਿਲ ਦੀ ਦਿਲ ਨੂੰ ਖਬਰ ਮਿਲ ਗਈ। ਹਾਂ ਨਜ਼ਰਾਂ ਦੇ ਨਾਲ ਨਜ਼ਰ ਮਿਲ ਗਈ, ਦਿਲ ਦੀ ਦਿਲ ਨੂੰ ਖਬਰ ਮਿਲ ਗਈ। ਸੁਣ ਸਰਾਮੀ ਜ਼ਿੰਦਗੀ ਨੂੰ ਅੱਜ ਤੁਰਨ ਲਈ ਇੱਕ ਡਗਰ ਮਿਲ ਗਈ। ਨਜ਼ਰਾਂ ਦੇ ਨਾਲ ਨਜ਼ਰ ਮਿਲ ਗਈ, ਦਿਲ ਦੇ ਦਿਲ ਨੂੰ ਖਬਰ ਮਿਲ ਗਈ। ਸੁਣ ਸਰਾਮੀ ਜ਼ਿੰਦਗੀ ਨੂੰ ਅੱਜ ਤੁਰਨ ਲਈ ਇੱਕ ਡਗਰ ਮਿਲ ਗਈ। ਤੈਨੂੰ ਕਿੰਜ ਮੈਂ ਕਹਾਂ, ਕਿੰਨਾ ਤੇਰੇ ਪਿਤਾ ਖੌਰੇ ਸਮਝੇ ਕੇ ਨਾ ਮੇਰੇ ਦਿਲ ਦੀ ਜ਼ੁਬਾਨ। ਕਰ ਹੌਸਲਾ ਸੁਣਾਵਾਂ ਦਿਲੇ ਹਾਂ, ਮੇਰਾ ਇੱਕ ਇੱਕ ਸਾਂ ਲਿਖੇ ਤੇਰੇ ਨਾਂ, ਇੱਕ ਇੱਕ ਸਾ ਰੱਬ ਲਿਖੇ ਤੇਰੇ ਨਾਂ, ਮੇਰਾ ਇੱਕ ਇੱਕ ਸਾ ਰੱਬ ਲਿਖੇ ਤੇਰੇ ਨਾਂ, ਇੱਕ ਇੱਕ ਸਾ ਰੱਬ ਲਿਖੇ ਤੇਰੇ ਨਾਂ। ਮੈਨੂੰ ਖਾਸ ਵੀ ਤੂੰ
ਜਿਹੜੀ ਦਿਲ ਨੂੰ ਲੱਗੀ ਐ ਉਹ ਪਿਆਸ ਵੀ ਤੂੰ ਦਿਨ ਰਾਤ ਮੈਨੂੰ ਤੇਰਾ ਹੀ ਦਿਨ ਰਾਤ ਮੈਨੂੰ ਤੇਰਾ ਹੀ ਖਿਆਲ ਮੇਰਾ ਇੱਕ ਇੱਕ ਸਾ ਤੇਰੇ ਨਾਂ ਇੱਕ ਇੱਕ ਸਾ ਰੱਬ ਲਿਖ ਤੇਰੇ ਨਾਂ ਆਹ ਕਿਆ ਬਾਤ ਦੋਸਤੋ ਚਲੋ ਅਸੀਂ ਤੁਹਾਨੂੰ ਵਿਸ਼ ਕੀਤਾ ਹਮੇਸ਼ਾ ਤੁਸੀਂ ਸਾਡੀਆਂ ਯਾਦਾਂ ਵਿੱਚੋਂ ਸਾਡੇ ਖਿਆਲਾਂ ਵਿੱਚੋਂ ਅਤੇ ਜੁਗ ਜੁਗ ਜੀਵੋ ਮਾਲਕ ਤੁਹਾਨੂੰ ਬਹੁਤ ਖੁਸ਼ ਰੱਖੇ ਭਾਗ ਲਾਵੇ ਅਤੇ ਅਸੀਂ ਬਸ ਇੱਦਾਂ ਹੀ ਤੁਹਾਡੇ ਲਈ ਗਾਉਂਦੇ ਰਹੀਏ ਜੀ ਤੁਹਾਡਾ ਮਨੋਰੰਜਨ ਕਰਦੇ ਰਹੀਏ ਕਿਉਂਕਿ ਜ਼ਿੰਦਗੀ ਦਾ ਇਹ ਖੂਬਸੂਰਤ ਸਫ਼ਰ ਆ ਔਰ ਸਭ ਦਾ ਇਹ ਸਫ਼ਰ ਸ਼ੁਰੂ ਹੋਇਆ ਅਤੇ ਖਤਮ ਵੀ ਹੋਣਾ ਅਤੇ ਐਵੇਂ ਕਿਸੇ ਭੁਲੇਖਿਆਂ ਵਿੱਚ ਨਾ ਰਿਹਾ ਕਰੀਏ ਇੰਜੋਏ ਕਰਿਆ ਕਰੀਏ ਲਾਈਫ ਨੂੰ ਜ਼ਿੰਦਗੀ ਨੂੰ ਮਾਣਿਆ ਕਰੀਏ ਜੀ ਆਪਣੇ ਪਿਆਰ ਮੁਹੱਬਤ ਕਰਨ ਵਾਲਿਆਂ ਨੂੰ ਉਹਨਾਂ ਦਾ ਸਹਿਯੋਗ ਉਹਨਾਂ ਦਾ ਸਾਥ ਉਹਨਾਂ ਨੂੰ ਅਪਰੀਸ਼ੀਏਟ ਕਰਨਾ ਇਹ ਹਮੇਸ਼ਾ ਸਿਰਫ ਅੱਜ ਦੇ ਦਿਨ ਲਈ ਨਹੀਂ ਅੱਜ ਦਾ ਦਿਨ ਤਾਂ ਚਲੋ ਇੱਕ ਦਿਨ ਬਣਾ ਦਿੱਤਾ ਪਰ ਹਮੇਸ਼ਾ ਹੀ ਇੱਕ ਇੱਕ ਸਾਹ ਦੇ ਨਾਲ ਆਪਦੇ ਪਿਆਰਿਆਂ ਨੂੰ ਜਿਹੜੇ ਤੁਹਾਡੀ ਜ਼ਿੰਦਗੀ ਦਾ ਹਿੱਸਾ ਤੁਹਾਡੀ ਜ਼ਿੰਦਗੀ ਨਾਲ ਜੁੜੇ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੀ ਸੈਕਰੀਫਾਈਸ ਕਰਦੇ ਨੇ ਅਤੇ ਉਹਨਾਂ ਸਾਰਿਆਂ ਨੂੰ ਜ਼ਰੂਰ ਆਪਾਂ ਅਪਰੀਸ਼ੀਏਟ ਕਰੀਏ ਥੈਂਕ ਯੂ ਐਵਰੀਬਾਡੀ ਤੁਸੀਂ ਬਹੁਤ ਪਿਆਰੇ ਪਿਆਰੇ ਸੁਨੇਹੇ ਬਹੁਤ ਬਾ ਕਮਾਲ ਦੇ ਤੁਹਾਡੇ ਸੁਨੇਹੇ ਆਈ ਵਿਸ਼ ਕਿ ਤੁਹਾਡੇ ਸੁਨੇਹੇ ਮੈਂ ਸਭ ਦੇ ਪੜ੍ਹ ਸਕਾਂ ਜੀ ਪਰ ਥੋੜ੍ਹਾ ਜਿਹਾ ਕਿਉਂਕਿ ਕੰਮ ਕਰ ਲਈਏ ਹੁਣ UK ਟੂਰ ਭੱਜਿਆ ਆਉਂਦਾ ਜੀ ਬਸ ਮਹੀਨਾ ਕੁ ਬਾਕੀ ਆ ਅਤੇ ਫਿਰ ਅਸੀਂ ਤੁਹਾਡੇ ਲਾਈਵ ਫੇਸਬੁੱਕ ਦੇ ਨਾਲ ਸਾਹਮਣੇ ਬੰਦੇ ਨੂੰ ਲਾਈਵ 'ਤੇ ਚਿਹਰਾ ਵੀ ਨਜ਼ਰ ਆਉਣ ਲੱਗ ਜਾਂਦਾ ਹੈ ਨਾ ਨਾਲ ਬੰਦਾ ਆਪਦੇ ਸਟਾਈਲ ਮਾਰਨ ਲੱਗ ਜਾਂਦਾ ਖੈਰ ਸੋ ਟੂਰ ਆ ਰਿਹਾ ਦੌੜਿਆ ਜੀ ਅਤੇ ਉਸ ਤੋਂ ਪਹਿਲਾਂ ਇੱਕ ਬਹੁਤ ਵੱਡਾ ਗਾਣਾ ਵੀ ਰਿਲੀਜ਼ ਕਰਨਾ ਬਸ ਉਹ ਜਲਦੀ ਤੁਹਾਡੇ ਨਾਲ ਡੇਟ ਸਾਂਝੀ ਕਰਾਂਗੇ ਸੋ ਥੈਂਕ ਯੂ ਸੋ ਮੱਚ ਦਵਿੰਦਰ ਸਿੰਘ ਜੀ ਕਹਿੰਦੇ ਮਨ ਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ ਵਾਕਿਆ ਯਾਰ ਯਾਦਾਂ ਹੀ ਰਹਿ ਜਾਂਦੀਆਂ ਬੰਦੇ ਦੀਆਂ ਤੁਰਗਿਆਂ ਦੀਆਂ ਹੁਣ ਮਾਹੌਲ ਹੋਰ ਬਣਿਆ ਹੋਇਆ ਥੋੜ੍ਹਾ ਜਿਹਾ ਅਸੀਂ ਮਿਊਜ਼ਿਕ ਨੂੰ ਇੰਜੋਏ ਕਰਦੇ ਹਾਂ ਜੀ ਯਾਦਾਂ ਰਹਿ ਜਾਣੀਆਂ ਨੈਕਸਟ ਟਾਈਮ ਪੱਕਾ ਤੁਹਾਨੂੰ ਚੱਲ ਯਾਰ ਦੋ ਬੋਲ ਯਾਦਾਂ ਰਹਿ ਜਾਣੀਆਂ ਤੁਸੀਂ ਹਰ ਇੱਕ ਜਗ੍ਹਾ ਦੇ ਸੁਨੇਹੇ ਦੇ ਰਹੇ ਹੋ ਵੀ ਸਾਡੇ ਕੋਲ ਆਓ ਜੀ ਰੱਬ ਸੁੱਖ ਰੱਖੇ ਆਵਾਂਗੇ ਜ਼ਰੂਰ ਲੇਕਿਨ ਉਦੋਂ ਪਹਿਲਾਂ ਜਿਹੜੀ ਸ਼ੁਰੂਆਤ ਆ ਤਿੰਨ ਰੰਗ ਵਰਲਡ ਟੂਰ ਉਹ UK ਤੋਂ ਕਰ ਰਹੇ ਹੈਗੇ ਜੀ 23 ਮਾਰਚ ਡਬਲਿਨ ਆਇਰਲੈਂਡ ਫੋਰ ਦ ਵੈਰੀ ਫਸਟ ਟਾਈਮ ਅਸੀਂ ਉੱਥੇ ਆਉਣਾ ਅਤੇ ਮਾਲਕ ਸੁੱਖ ਰੱਖੇ ਬਹੁਤ ਐਕਸਾਈਟਮੈਂਟ ਆ ਬਹੁਤ ਚਾਅ ਤੁਸੀਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਸਾਰੇ ਲੱਗੇ ਹੋਏ ਹੋ ਅਤੇ ਉਸ ਤੋਂ ਬਾਅਦ 30 ਮਾਰਚ ਤੁਹਾਨੂੰ ਬਰਮਿੰਘਮ ਅਰੀਨਾ ਦੇ ਵਿੱਚ ਮਿਲਾਂਗੇ ਅਤੇ ਫਿਰ 1 April ਨੂੰ ਵੈਮਲੀ ਅਰੀਨਾ ਅਤੇ 3rd ਨੂੰ April ਨੂੰ ਤੁਹਾਡੇ ਨਾਲ ਗਲਾਸਗੋ ਤੋ ਅਸੀਂ ਪੂਰੀਆਂ ਤਿਆਰੀਆਂ ਖਿੱਚ ਲਈਏ ਜੀ ਹੜਦਾ ਨਹੀਂ ਚੱਲ ਮੁੰਡੇ ਵੀ ਫਿਰ ਕਹਿਣਾ ਕੁਝ ਹੋਰ ਨਾ ਲਿਖੀਆਂ ਤੇ ਜ਼ੋਰ ਨਾ ਓਏ ਕਹਿਣਾ ਕੁਝ ਹੋਰ ਨਾ ਲਿਖੀਆਂ ਤੇ ਜ਼ੋਰ ਨਾ ਮਰ ਗਿਆ ਤੇ ਮਗਰੋਂ ਲੋਕੀ ਮਰ ਗਿਆ ਤੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ ਮਨ ਨਾ ਮਰ ਜਾਣਾ ਓਏ ਪਿੱਛੇ ਯਾਦਾਂ ਰਹਿ ਜਾਣੀ
ਰੱਖੇ ਤੇ ਬਸ ਆਪਣੇ ਪਿਆਰਿਆਂ ਨੂੰ ਮਾਂ ਬਾਪ ਪਹਿਲਾਂ ਸਭ ਤੋਂ ਪਹਿਲਾਂ ਸ਼ੁਰੂ ਮਾਂ ਬਾਪ ਤੋਂ ਜਿਨ੍ਹਾਂ ਨੇ ਇਹ ਦੁਨੀਆ ਦਿਖਾਈ ਉਹ ਤੋਂ ਬਾਅਦ ਸੱਜਣ ਪਿਆਰੇ ਸਾਰੇ ਭੈਣ ਭਰਾ ਦੋਸਤ ਬਾਲ ਬੱਚੇ ਤੇ ਬਾ ਬਾਲ ਤੁਹਾਡਾ ਜਿਹੜਾ ਬੈਟਰ ਹਾਫ ਹਮੇਸ਼ਾ ਗਲ ਨਾਲ ਲਾ ਕੇ ਸੀਨੇ ਨਾਲ ਲਾ ਕੇ ਉਹਨਾਂ ਨੂੰ ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ ਉਹ ਕਿਸੇ ਲੋਕ ਸੀ ਜਿਹੜੇ ਲਾ ਕੇ ਸਨ ਤੋੜ ਨਿਭਾਉਂਦੇ ਵਾਪਸ ਨਹੀਂ ਆਉਣਾ ਵੀ ਉਹਨਾਂ ਵਾਪਸ ਨਹੀਂ ਆਉਣਾ ਵੀ ਉਹਨਾਂ ਨਦੀਆਂ ਦੇ ਪਾਣੀਆਂ ਮਾਨਾ ਮਰ ਜਾਣਾ ਓਕੇ ਦੋਸਤੋ ਜਿਉਂਦੇ ਵਾਸਤੇ ਰਹੋ ਹੁਣ ਕੰਮ ਕਰਕੇ ਥੋੜ੍ਹਾ ਜਿਹਾ